ਪੰਚਾਇਤੀ ਚੋਣਾਂ ਦੇ ਐਲਾਨ ਨਾਲ ਹੀ ਪਿੰਡਾਂ 'ਚ ਚੁਣਾਵੀ ਹਲਚਲ ਸ਼ੁਰੂ ਹੋ ਗਈ ਹੈ। ਇਸ ਹਲਚਲ ਦੇ ਦੌਰਾਨ ਪੰਜਾਬ ਬੰਨ ਦੀ ਟੀਮ ਪਹੁੰਚੀ ਹੈ ਪਿੰਡ ਕਬੂਲਸ਼ਾਹ ਖੁੱਬਣ। ਪਿੰਡ ਕਬੂਲਸ਼ਾਹ ਖੁੱਬਣ ਤੋਂ ਸਰਪੰਚੀ ਦੇ ਉਮੀਦਵਾਰ ਬਲਵਿੰਦਰ ਸਿੰਘ ਨੇ ਪੰਜਾਬ ਬੰਨ ਦੀ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੇ ਪਿੰਡ ਦੇ ਵਿਕਾਸ ਲਈ ਆਪਣੇ ਸਰਪੰਚੀ ਦੇ ਕਾਰਜਕਾਲ ਦੌਰਾਨ ਹਰ ਕੰਮ ਕਰਵਾਇਆ, ਪਰ ਜੋ ਕੰਮ ਪੂਰੇ ਨਹੀਂ ਹੋ ਸਕੇ, ਜਿਵੇਂ ਵਾਟਰ ਬਕਸ ਦਾ ਕੰਮ, ਅਨਾਜ ਮੰਡੀ ਨੂੰ ਪੱਕਾ ਕਰਵਾਉਣਾ, ਖੇਡਾਂ ਲਈ ਵਿਸ਼ੇਸ਼ ਪ੍ਰਬੰਧ ਕਰਵਾਉਣੇ ਆਦਿ ਕੰਮ ਦੁਬਾਰਾ ਸਰਪੰਚ ਬਣਨ 'ਤੇ ਪੂਰੇ ਕਰਵਾਏ ਜਾਣਗੇ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਸਰ, ਤੁਹਾਡਾ ਨਾਮ? ਬਲਵਿੰਦਰ ਸਿੰਘ ਪੱਪਾ ਜੀ। ਤੁਹਾਡਾ ਪਿੰਡ? ਸਰ, ਪਿੰਡ ਕਬੂਲਸ਼ਾਹ ਖੁੱਬਣ। ਸਰ, ਤੁਸੀਂ ਹੁਣ ਦੁਬਾਰਾ ਸਰਪੰਚੀ ਲੈਣ ਵਾਸਤੇ ਕਿਹੜੇ ਕੰਮ ਰਹਿ ਚੁੱਕੇ ਅਤੇ ਕਿਹੜੇ ਕੰਮਾਂ ਨੂੰ ਤੁਸੀਂ ਪਹਿਲ ਦਿਓਗੇ, ਉਹਨਾਂ ਬਾਰੇ ਸਰ ਦੱਸੋ। ਇੱਕ ਤਾਂ ਜਿਹੜੀ ਪਾਣੀ ਦੀ ਸਾਡੇ ਵਾਟਰ ਬਕਸ ਦੀ ਬਹੁਤ ਵੱਡੀ ਜਿਹੜੀ ਸਮੱਸਿਆ, ਕਈਆਂ ਨੂੰ ਪਾਣੀ ਨਹੀਂ ਮਿਲਦਾ, ਕਈ ਵਾਂਝੇ ਹੈ, ਉਹਨਾਂ ਨੂੰ ਪਾਣੀ ਪਹੁੰਚਾਉਣਾ ਸਭ ਤੋਂ ਪਹਿਲਾਂ ਇਹ ਹੈ, ਕਿਉਂਕਿ ਪਾਣੀ ਦਾ ਬਹੁਤ ਵੱਡੀ ਅਨਮੋਲ ਚੀਜ਼ ਹੈ। ਉਸ ਤੋਂ ਬਾਅਦ ਬੜੇ ਜਿਹੜੇ ਸੈਂਟਰ ਗੌਰਮੈਂਟ ਤੋਂ ਜਿਹੜਾ ਸਵੱਛ ਅਭਿਆਨ, ਜਿਹੜਾ ਟੋਇਲਟ ਘਰ ਘਰ ਜਿਹੜਾ ਮੁਹੱਈਆ ਕਰਾਉਣਾ, ਉਹ ਸਾਡਾ ਅਭਿਆਨ ਹੈ। ਉਸ ਤੋਂ ਬਾਅਦ ਜਿਹੜੇ ਗਰੀਬ ਪਰਿਵਾਰ ਹੈ, ਜਿਨ੍ਹਾਂ ਨੂੰ ਦਾਲ ਆਟੇ ਦੇ ਪ੍ਰਤੀ ਜਿਹੜੇ ਕਾਰਡ ਜਿਨ੍ਹਾਂ ਦੇ ਬਣਨ ਵਾਲੇ ਹੈ, ਉਹਨਾਂ ਨੂੰ ਉਹ ਬਣਾਉਣੇ, ਅਤੇ ਜਿਹੜਾ ਖੇਡਾਂ ਦਾ ਰੁਜ਼ਗਾਰ ਜਿਹੜਾ ਇੱਥੇ ਪੈਦਾ ਕਰਨਾ ਖੇਡ ਦਾ, ਅਤੇ ਨਸ਼ਿਆਂ ਤੋਂ ਮੁਕਤੀ ਦਿਵਾਉਣੀ। ਜਿਹੜਾ ਸਾਡੇ ਪਿੰਡ 'ਚ ਬਹੁਤ ਨਸ਼ਿਆਂ ਦੇ ਜਿਹੜੇ ਮੱਲਾ ਗੋਲੀਆਂ ਦਾ ਜਿਹੜਾ ਬਹੁਤ ਜ਼ਿਆਦਾ, ਅਤੇ ਨਸ਼ਿਆਂ ਤੋਂ ਮੁਕਤ ਕਰਨਾ, ਅਤੇ ਜਿਹੜਾ ਗਰੀਬੀ ਰੇਖਾ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਨਾ, ਅਤੇ ਇਹੀ ਸਾਡੇ ਜਿਹੜੇ ਮੱਲਾ ਪਹਿਲਕਦਮੀ ਹੈ। ਅਤੇ ਸਕੂਲ ਦਾ ਸਭ ਤੋਂ ਜਿਹੜਾ ਸਰਕਾਰੀ ਸਕੂਲ ਨੂੰ ਪਹਿਲਾਂ ਆਪਾਂ ਹਾਈ ਦੇ ਅਪਗ੍ਰੇਡ ਕਰਾ ਕੇ ਸੈਕੰਡਰੀ ਸਕੂਲ ਬਣਾਇਆ, ਹੁਣ ਆਪਾਂ ਜਿਹੜਾ ਉਦੋਂ ਕਾਲਜ ਬਣਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਇੱਕ ਜਿਹੜੀ ਮੰਡੀ, ਪਹਿਲਾਂ ਹੁਣ ਅਸੀਂ ਕੱਚੀ ਮੰਡੀ ਜਿਹੜੀ ਐਤਕੀ ਕੋਸ਼ਿਸ਼ ਕਰਾਂਗੇ ਵੀ ਪਿੰਡ 'ਚ ਜਿਹੜੀ ਕਣਕ ਦੀ ਫਸਲ ਹੈ ਜਿਹੜੀ ਉਹ ਕੱਚੀ ਮੰਡੀ 'ਤੇ ਵੇਚ ਕੇ ਅਤੇ ਅਗਲੇ ਸਾਲ ਉਹਨੂੰ ਪੱਕੀ ਕਰਾਵਾਂਗੇ। ਹੋਰ ਵੀ ਜਿਹੜੇ ਪਿੰਡ ਦੇ ਜਿਵੇਂ ਗਲੀਆਂ ਨਾਲੀਆਂ ਦੇ ਹੋਰ ਜਿਹੜੇ ਬੜੇ ਕੰਮ ਹੈਗੇ ਆ, ਅਧੂਰੇ ਪਏ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਪੂਰਾ ਕਰਨਾ ਇਹ ਸਾਡਾ ਟੀਚਾ ਹੈ। ਸਰ, ਤੁਹਾਡਾ ਨਾਮ? ਮੇਰਾ ਨਾਮ ਕਰਨੈਲ ਦਾਸ ਮਹਾਂਤੀ। ਸਰ, ਪਿੰਡ ਤੁਹਾਡਾ? ਕਬੂਲਸ਼ਾਹ ਖੁੱਬਣ। ਸਰ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਜੀ, ਮੇਰੇ ਭਰਾ ਹੈ ਵੱਡੇ NRI ਹੈ ਬਾਹਰੋਂ, ਇਹ ਪਿੰਡ ਦੀ ਸੇਵਾ ਕਰਨ ਵਾਸਤੇ ਇਹਨਾਂ ਦੇ ਮਨ ਦੇ ਵਿੱਚ ਚਾਹਤ ਹੈ ਕਿ ਮੈਂ ਇੱਥੇ ਰਹਿ ਕੇ ਆਪਦੇ ਨਗਰ ਦੇ ਵਿੱਚ ਜਿਹੜੀ ਲੋਕਾਂ ਦੀ ਸੇਵਾ ਕਰਾਂ। ਪਹਿਲਾਂ ਸ਼ੁਰੂ ਤੋਂ ਲੱਗ ਕੇ ਨੌਜਵਾਨ ਸਭਾ ਬਣਾਈ, ਫਿਰ ਮੈਂਬਰ ਪੰਚਾਇਤ ਬਣੇ, ਫਿਰ ਖੁਦ ਆਪ ਸਰਪੰਚ ਬਣੇ, ਭਾਈ ਸਾਹਿਬ ਨੂੰ ਬਣਾਇਆ, ਮੈਨੂੰ ਬਣਾਇਆ। ਹੁਣ ਇਹ ਵੀ ਇਹਨਾਂ ਦੀ ਦਿਲੀ ਇੱਛਾ ਹੈ, ਉੱਥੋਂ ਦੀ ਸਿਟੀਜ਼ਨਸ਼ਿਪ ਹੈ, ਪਰ ਫਿਰ ਵੀ ਇਹਨਾਂ ਦਾ ਜਿਹੜਾ ਦਿਲ ਹੈ ਵੀ ਮੈਂ ਆਪਦੇ ਪਿੰਡ ਵਿੱਚ ਰਹਿ ਕੇ ਲੋਕਾਂ ਦੀ, ਪਬਲਿਕ ਦੀ ਸੇਵਾ ਕਰਾਂ। ਤੁਹਾਡਾ ਨਾਮ? ਹਰਪ੍ਰੀਤ। ਪਿੰਡ? ਸਰ, ਕਬੂਲਸ਼ਾਹ ਖੁੱਬਣ। ਅਤੇ ਸਰ, ਆਉਣ ਵਾਲੇ ਸਰਪੰਚ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਰਪੰਚ ਬਾਕੀ ਜੋ ਕਿ ਲੋਕਾਂ ਨੂੰ ਪਹਿਲਾਂ ਵੀ ਪਤਾ ਹੈ, ਇਹ ਰਹਿ ਚੁੱਕੇ ਨੇ, ਜਿਹੜਾ ਇਹ ਵਾਅਦਾ ਕਰਦੇ ਉਹ 'ਤੇ ਪੂਰਾ ਉਤਰਦੇ ਹੈ। ਮੈਂ ਕਹਿੰਦਾ ਵੀ ਇਹਨਾਂ ਤੋਂ ਵਧੀਆ ਇਸ ਪਿੰਡ ਨੂੰ ਹੋਰ ਕੋਈ ਸਰਪੰਚ ਨਹੀਂ ਮਿਲ ਸਕਦਾ। ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਵੱਸਦੇ ਵੀਰਾਂ ਨੂੰ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੈਂ ਵਧਾਈਆਂ ਉਹਨਾਂ ਨੂੰ ਦਿੰਦਾ ਵੀ ਨਵਾਂ ਸਾਲ 1 ਜਨਵਰੀ ਤੋਂ ਚੜ੍ਹਨਾ, ਅਤੇ ਨਾਲ ਹੀ ਸਭ ਨੂੰ ਮੈਂ ਅਪੀਲ ਬੇਨਤੀ ਕਰਦਾ ਮੇਰੇ ਨਗਰ ਨਿਵਾਸੀਆਂ ਨੂੰ ਕਿ ਸਾਡਾ ਜਿਹੜਾ ਮੰਜੇ ਦਾ ਨਿਸ਼ਾਨ ਹੈ, ਜਿਹਦੇ 'ਤੇ ਵੋਟ ਪਾ ਕੇ ਮੇਰੀ ਜੋ ਧਰਮ ਪਤਨੀ ਹੈਗੀ ਹੈ ਉਹ ਉਮੀਦਵਾਰ ਹੈ, ਉਹਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇਹ ਦਿਨ ਸ਼ੁਕਰਾਨਾ ਚਾਹੁੰਦਾ।